रक्षा दो रक्षे कितों कितों मिले तो सुइया स्टाफ है एक तो सूर्य जिहड़ा है ਇੱਥੇ ਮਾਰ ਚਾਹ ਉਧਰ ਇੱਕ ਮਾਰ ਗੁੱਟ ਦੇ ਵਿੱਚ देखिए मैं कि बड़ा ना होवे यार भी पूरा ही ले जानी पूरा ही ਲੈ ਜਾ ਯਾਰ ਇਹਨੂੰ ਨਾਲ मैं जगह कितने मसाला यार ਇੰਦਾ ਹੈ ਨਾ ਪਟੇਲ ਜਾ ਕੇ ਨਾ नहीं पूरा ही सही सेट है ਦੋਵੇਂ ਭਰਾ ਨਾ ਆ ਤਾਂ ਉਸਨੇ ਵੇਖਿਆ ਤੂੰ ਚੰਗਾ ਨਹੀਂ ਹੈਗਾ ਤੂੰ ਆ ਕੇ ਬੋਲੇ ਆ ਤੈਨੂੰ ਬੜੀ ਪੈਟ ले जा ਇਹਨੂੰ ਇਹ ਕਰਦੇ ਹੈ ਆ ਵਾਲੇ ਤੂੰ ਵੀ ਚੱਲ ਬੋਲ ਜਿੱਦੇ ਲੈ ਜਾ ਖਿੱਚ ਖੁੱਚ ਕੇ ਚੌਟ ਬਹੁਤ ਚੱਕਰ ਮਾਰੋ ਨਾ ਕਰੇ ਮੈਂ ਵੀ ਜਗਾ ਉਹ ਪਾਈ ਅਗਲੀ ਸਭ ਤੇ ਤੂੰ ਇੱਧਰ ਕਿੱਧਰ ਹਾਂ ਠੀਕ ਬੰਦਾ ਰੱਖੀਆਂ ਆਈਆਂ ਜਰਾ ਤੂੰ ਕੁਰਸੀ ਲੈ ਆਵੇਂ ਨੂੰ ਸਜਾ ਰਿਹਾ ਤੂੰ ਨਾ ਇਹ ਤੂੰ ਵੀ ਚੰਗਾ ਨਹੀਂ ਹੋਗਾ ਤੂੰ ਆਪ ਨਹੀਂ ਚੰਗਾ ਤੇ ਤੇਰੇ ਵਿੱਚੋਂ ਕਿਵੇਂ ਚੰਗੇ ਹੋ ਜਾਂਦੇ ਇਹ ਗੋਡਿਆਂ ਦੀ ਪੈ ਗਈ ਨਾ ਛੇੜ ਕਿਸੇ ਨੂੰ ਹਾਂ ਆਈ ਜਿਵੇਂ ਝਾੜੀਆਂ 'ਚ ਡਿੱਗ ਲਿਆ ਜਿਵੇਂ ਕੋਈ ਗੁਲਾਬ ਪੈਂਦੀ ਹੈ ਕਾਲੀ ਚਾਹ ਲੈ ਉਹ ਕੁੜੀ ਪਿਆਰੀ ਸੀ ਉਹਨੇ ਜਰਾ ਮੋਟਰ ਬੰਦ ਕਰਕੇ ਪਾਣੀ ਬਹੁਤਾ ਹੋ ਗਿਆ ਘਰ ਉਹ ਬੱਕਰਾ ਖਾ ਗਈ ਰੋਟੀਆਂ ਦੋਨੋਂ ਦਿਨ ਦੀ ਕਿਸਮਤ ਸੀ ਉਹਨੇ ਖਾਣਾ ਬਾਕੀ ਜਾਨੀ ਦੀ ਮੁੰਟਾਈ ਕੇਲੇਦਾਰ ਇੱਕ ਅੱਧਾ ਸਾਲ ਕੋਈ ਨਹੀਂ ਕੁਰਸੀ ਖਾਦੋ ਤੋਰਾ ਤੇ ਕਿਸਮਤ ਨਾਲ ਦੇ ਤੂੰ ਕੱਢ ਦੇਣਾ ਸੀ ਵੜ ਬੜਲਾ ਚੀੜਾ ਲੱਭ ਲੱਖਾ ਪਾਰੂ 30 ਰੁਪਏ ਦੀ 50 ਰੁਪਏ ਦੀ ਹੈ ਆ ਬੱਚੇ ਖਾਣੇ ਕੋਈ बस ड्यूटी खत्म हो गई रोटी का कम कर ले चलो नहीं किसी ने किसे मार के हमें पता रखा कर सारा पिंड पिया सानू बचा असी बुरे कामों तो बात किया अल्लाह ही बचावना है सानू बचा असी का बड़ा ध्यान रखने बड़ो बड़ी हो जाते हैं बुरे भी असी उसको करते सानू बचा हाँ आज सारी झाड़ी है चालियां पौंगियां बच्चियां ये फलना भी बचा है